ਅੱਜ ਇੱਥੇ ਸ਼ਹੀਦ ਕਰਨੈਲ ਸਿੰਘ ਈਸੜੂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਕਰਵਾਏ ਗਏ ਸਮਾਗਮ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਸੂਬਾ ਸਰਕਾਰ ਕਰਜ਼ਦਾਤਾਵਾਂ ਦੇ ਪੈਸੇ ਨੂੰ ਲੋਕਾਂ ਦੀ ਭਲਾਈ ਅਤੇ ਸਹੂਲਤਾਂ ਪ੍ਰਦਾਨ ਕਰਨ ਲਈ ਸਮਝਦਾਰੀ ਨਾਲ ਵਰਤ ਰਹੀ ਹੈ ਤਾਂ ਜੋ ਉਹਨਾਂ ਨੂੰ ਰਾਜ ਦੇ ਸਮਾਜਿਕ ਆਰਥਿਕ ਵਿਕਾਸ ਵਿੱਚ ਬਰਾਬਰ ਦਾ ਭਾਈਵਾਲ ਬਣਾਇਆ ਜਾ ਸਕੇ। इस मौके खन्ना के विधायक तरनप्रीत सिंह सौंद, विधायक जसवंत सिंह गज्जण माजरा, विधायक जगतार सिंह समराला भी हाजिर सन। पंजाब के मुख्यमंत्री भगवंत मान ने आज प्रधानमंत्री नरेंद्र मोदी नूं बंगारदियां कहा कि करदातावां दे करोड़ां रुपए अपने दोस्तों ते नज़दीकियां नूं तोहफ़ियां दे रूप में देने की बजाय जेकर यही पैसा लोगों की भलाई ते खर्चा जाए तो इस नालों कितें बेहतर होगा। उन्हां दा कहना है कि प्रधानमंत्री नरेंद्र मोदी की अगवाई वाली केंद्र सरकार सरकारी खजाने का सारा पैसा दिन दिहाड़े अपने दोस्तों ते करीबियों नूं लुटा रही है। इस मौके ते मुख्यमंत्री भगवंत मान वालों शहीद करनैल सिंह ईसड़ू के परिवार नूं सन्मानित भी किया गया। अज तो 75 साल पहला साडा तिरंगा जिहड़ा वो नहीं झूलदा सी, हजारां वीर शहीदां ने अपना खून दिता, बजुर्गां ने अपना तजर्बा दिता, दुर्गा भाभी ਵਰਗੀਆਂ ਮਾਵਾਂ ਨੇ ਭੈਣਾਂ ਨੇ ਗਹਿਣੇ ਵੀ ਆਪਣੇ ਦੇਸ਼ ਦੇ ਨਾਂ ਕਰਦੇ, ਉਹਨਾਂ ਨੂੰ ਅੱਜ ਯਾਦ ਕਰਦੇ ਹਾਂ। ਸ਼ਹੀਦ ਕਰਨੈਲ ਸਿੰਘ ਜੀ ਕੀ ਸਲੂ, ਅੱਜ ਭੁਪਿੰਦਰ ਸਿੰਘ ਜੀ ਆਜ਼ਾਦੀ ਦੇ ਉਹ ਪਰਵਾਨੇ ਨੇ ਜਿਨ੍ਹਾਂ ਨੇ ਜਾਨਾਂ ਦੀ ਪਰਵਾਹ ਨਹੀਂ ਕੀਤੀ, ਅੱਜ ਉਹਨਾਂ ਦੇ परिवार चो मैंबर बैठे ने, जे कि वह भी ये कह देंगे कि चलो आप लेना है तो शायद वह परिवार चो ने, पर उन्होंने कहा असी ही लेना है, असी मुल्क लेना है, उन्हें सानू मुल्क लेके दिता है। 23 साल की उम्र शहीद आजम भगत सिंह, 23 साल की उम्र च आम तौर पर मुंडे अपने बापू तो मोटरसाइकिल मंगते होंगे, 23 साल की उम्र च शहीद आजम भगत सिंह हो रही अपने साथियों समेत अंग्रेजा तो मुल्क मंग रहे थे और लैके भी दिता। दुख की गल है कि सिर्फ 15 अगस्त 23 मार्च 30 जुलाई शहीद ऊधम सिंह 16 नवंबर धार्मिक सराबा जी, इन्हां दिनां नूं ही असीं उन्हां नूं याद करते। असल चो साडे दिलां चो निकलने नहीं चाहिए, उन्हां दे सुपनिआं दी आजादी जिहड़ी है वो घर घर तक पहुंचाउणी है। अजे भी देश विद्या पक्खों गुलाम है, गरीब अपने बच्चे नूं उत्थे नहीं पढ़ा सकता जिथे उह चाहुंदा है। अज साडा देश हजे इलाज पक्खों मैडिकल पक्खों गुलाम है, साढ़े तो बाद आजाद होए मुल्क उत्थे असी MBBS कर जाने हैं। मैं यूक्रेन की उदाहरण दे दिंदा, 26-27 साल हो मुल्क नूं बने नूं, तो उन्होंने इन्ना वधिया मैडिकल स्ट्रक्चर खड़ा कर लिया कि साढ़े बच्चे उत्थे, ये तो लड़ाई वेले पता लगे अपन नूं, हजे भी रशिया के होर बहुत सारे मुल्क छोटे छोटे मुल्क साढ़े बच्चे पढ़ रहे हैं। असी मैडिकल वाले पास्यों असी गरंटी भी दिती हुई है, हेल्थ एंड एजुकेशन कीते पंजाब शानदार मोहल्ला क्लीनिक ने, जिहड़ियां बिल्डिंगां बेकार पईयां सी उन्हां नूं असी वधिया तरीके नाल इस्तेमाल करांगे, नवीआं बणाउणियां पईयां नवीआं बणावांगे। मैडिकल कॉलेजां दी लिस्ट तुहाडे कोल आ गई होणी, 2023 ਦੇ ਵਿੱਚ ਸਭ ਤੋਂ ਪਹਿਲਾਂ ਫਰਵਰੀ 2023 ਦੇ ਵਿੱਚ ਸੰਤ ਅਤਰ ਸਿੰਘ ਇੰਸਟੀਚਿਊਟ ਆਫ ਮੈਡੀਕਲ ਸਾਇੰਸਿਸ ਮਸਤੂਆਣਾ ਸਾਹਿਬ ਸੰਗਰੂਰ ਦੇ ਵਿੱਚ ਸ਼ੁਰੂ ਹੋ ਜਾਊਗਾ।
ਮਲੇਕੋਲਾ ਵਿਖੇ ਕਮਿਊਨਿਟੀ ਕਾਲਜ ਦਾ ਸੈਂਟਰ ਨਾਲ ਮਿਲ ਕੇ ਕੰਮ ਚੱਲਣ ਲੱਗ ਗਈ। ਬਸ ਕਪੂਰਥਲੇ ਦੇ ਵਿੱਚ ਮੈਡੀਕਲ ਬਣਾਉਣ ਕਾਲਜ, ਗੁਰਦਾਸਪੁਰ ਚ ਬਣਾਵਾਂਗੇ, ਕਲਾ ਨਾਂ ਚ ਖੇਤੀਬਾੜੀ ਕਾਲਜ ਬਣਾਉਣਾ, ਹੁਸ਼ਿਆਰਪੁਰ ਚ ਮੈਡੀਕਲ ਕਾਲਜ ਦਾ ਕੰਮ ਜਲਦੀ ਜਲਦ ਹੋਊਗਾ। ਸੋ ਅਸੀਂ ਮੈਡੀਕਲ ਪੱਖੋਂ ਮੈਡੀਕਲ ਹੱਬ ਬਣਾਉਣਾ ਚਾਹੁੰਦੇ ਪੰਜਾਬ ਨੂੰ। ਸਾਡੇ ਧੀਆਂ ਪੁੱਤਾਂ ਨੂੰ ਇੱਥੇ MBBS ਕਰਾਵਾਂਗੇ, ਇੱਥੇ ਹਸਪਤਾਲਾਂ 'ਚ ਉਹਨਾਂ ਨੌਕਰੀਆਂ ਮਿਲਣਗੀਆਂ। ਸੋ ਅੱਜ ਮੇਰੇ ਸਾਹਮਣੇ ਪੱਤਰਕਾਰ ਦੋਸਤ ਮਿੱਤਰ ਖੜੇ ਨੇ ਸਾਰੇ, ਮੈਂ ਜਾਣਦਾ ਸਾਰਿਆਂ ਨੂੰ। ਮੈਂ ਇੱਥੇ ਵਿਰੋਧੀ ਧਿਰ ਦੇ ਨੇਤਾ ਤੌਰ 'ਤੇ ਆਉਣਾ ਹੁੰਦਾ ਸੀ ਅਤੇ ਮੈਂ ਕਹਿੰਦਾ ਹੁੰਦਾ ਸੀ ਮੁੱਖ ਮੰਤਰੀ ਕੋਲ ਕਿਉਂ ਨਹੀਂ ਟਾਈਮ ਲੈਂਦਾ, ਸ਼ਹੀਦਾਂ ਦੇ ਯਾਦਗਾਰਾਂ 'ਤੇ ਜਾਂਦਾ, ਇਹ ਗੱਲ ਮੈਂ ਕਹਿੰਦਾ ਹੁੰਦਾ ਸੀ। ਉਹੀ ਜਿਹੜਾ ਵਾਅਦਾ ਉਹੀ ਗੱਲ ਅੱਜ ਮੈਨੂੰ ਇੱਥੇ ਲੈ ਕੇ ਆਈ ਅਤੇ ਮੁੱਖ ਮੰਤਰੀ ਕੋਲ ਟਾਈਮ ਹੋ ਸਕਦਾ ਜੀ ਜਿਵੇਂ ਮਰਜ਼ੀ ਹੋਵੇ, ਸ਼ਹੀਦਾਂ ਦੀਆਂ ਯਾਦਗਾਰਾਂ 'ਤੇ ਜਾਣ ਦਾ, ਉਹਨਾਂ ਨੂੰ ਯਾਦ ਕਰਨ ਦਾ ਟਾਈਮ ਕੱਢਣਾ ਪੈਂਦਾ, ਨੀਅਤ ਸਾਫ਼ ਹੋਵੇ ਤਾਂ। ਅੱਜ ਇੱਥੇ ਪਹੁੰਚਿਆ ਮੇਰੀ ਪਾਰਟੀ ਦੇ MLA ਸਾਹਿਬਾਨ, ਮੇਰੀ ਪਾਰਟੀ ਦੇ ਬਹੁਤ ਸਾਰੇ ਵਰਕਰ, ਵਲੰਟੀਅਰ, ਅਹੁਦੇਦਾਰ ਸਾਹਿਬਾਨ ਇੱਥੇ ਪਹੁੰਚੇ ਨੇ। ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਕੋਈ ਸ਼ਕਤੀ ਪ੍ਰਦਰਸ਼ਨ ਕਰਨ ਨਹੀਂ ਆਏ, ਕੋਈ ਆਪਾਂ ਰੈਲੀ ਨਹੀਂ ਰੱਖੀ, ਸਿਰਫ ਮੱਥਾ ਟੇਕਣਾ। ਗੋਆ ਦੇ ਸ਼ਹੀਦ ਕਰਨੈਲ ਸਿੰਘ ਕੀਸਰੂ ਜੀ, ਮਹਿੰਦਰ ਸਿੰਘ ਜੀ, ਅਸੀਂ ਤਾਂ ਨਮਨ ਕਰਦੇ ਉਹਨਾਂ ਨੂੰ, ਅਰਦਾਸ ਵੀ ਕਰਦੇ ਹਾਂ ਪਰਮਾਤਮਾ ਅੱਗੇ ਕਿ ਇਹਨਾਂ ਦੇ ਕਦਮਾਂ 'ਤੇ ਜੇ 0.01% ਵੀ ਚੱਲ ਜੇ ਤਾਂ ਦੇਸ਼ ਦਾ ਰਾਜਨੀਤਿਕ ਲੋਕਾਂ ਦੇ ਕਬਜ਼ੇ 'ਚੋਂ ਲੜਾਈ ਹੈ। 9,000 ਏਕੜ, ਹਜੇ ਹਜ਼ਾਰਾਂ ਏਕੜ ਹੋਰ ਪਈ ਹੈ, ਉਹ ਤਾਂ ਪੈਸਾ ਪੰਚਾਇਤਾਂ ਕੋਲ ਆਊਗਾ, ਪੰਚਾਇਤਾਂ ਕੋਲ ਪੈਸਾ ਹੋਊਗਾ, ਪੰਚਾਇਤਾਂ ਕੰਮ ਕਰਨਗੀਆਂ। ਸੋ ਲੋਕਾਂ ਦੇ ਟੈਕਸ ਦਾ ਪੈਸਾ ਲੋਕਾਂ ਨੂੰ ਵਾਪਸ ਆਵੇ, ਉਹਨੂੰ ਅਸੀਂ ਫ੍ਰੀ ਦੀਆਂ ਰਿਓੜੀਆਂ ਨਹੀਂ ਕਹਿੰਦੇ। ਪਿਛਲੇ ਦਿਨੀ ਤੁਸੀਂ ਸੁਣਿਆ ਹੋਣਾ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਫ੍ਰੀ ਦੀਆਂ ਰਿਓੜੀਆਂ ਵੰਡੀ ਜਾਂਦੇ ਆ ਵੋਟਾਂ ਵਾਸਤੇ। ਤਾਂ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅਸੀਂ ਤਾਂ ਲੋਕਾਂ ਦੇ ਟੈਕਸ 'ਚੋਂ ਲੋਕਾਂ ਨੂੰ ਸਹੂਲਤਾਂ ਦੇ ਰਹੇ ਹਾਂ, ਤੁਸੀਂ ਉਹਨੂੰ ਫ੍ਰੀ ਦੀਆਂ ਰਿਓੜੀਆਂ ਕਹਿੰਦੇ ਹੋ। ਜਿਹੜਾ ਤੁਸੀਂ ਹਰੇਕ ਬੰਦੇ ਦੇ ਖਾਤੇ 'ਚ 15-15 ਲੱਖ ਵਾਲੇ ਪਾਪੜ ਵੰਡੇ ਸੀ, ਉਹ ਕਿੱਧਰ ਗਏ ਫਿਰ? ਜਿਹੜਾ ਤੁਸੀਂ ਆਪਣੇ ਦੋਸਤਾਂ ਨੂੰ 10-10 ਲੱਖ ਕਰੋੜ ਕਰਜ਼ੇ ਮਾਫ ਕਰੀ ਜਾਂਦੇ ਹੋ, ਉਹ ਕੀ ਨੇ ਫਿਰ? ਬੈਂਕਾਂ ਜਿਹੜੀਆਂ ਨੇ ਉਹਨਾਂ ਨੂੰ ਲੁੱਟ ਕੇ ਭੱਜ ਗਏ ਜਿਹੜੇ, ਉਹ ਕੌਣ ਨੇ ਫਿਰ? ਸੋ ਜੇ ਲੋਕਾਂ ਦਾ ਟੈਕਸ ਦਾ ਪੈਸਾ ਸਰਕਾਰ ਕੋਈ ਬਚਾਉਂਦੀ ਹੈ, ਲੀਕੇਜ ਬੰਦ ਕਰਦੀ ਹੈ, ਭ੍ਰਿਸ਼ਟਾਚਾਰ ਬੰਦ ਕਰਦੀ ਹੈ, ਮਾਫੀਆ ਰਾਜ ਖਤਮ ਕਰਦੀ ਹੈ, ਸਰਕਾਰ ਕੋਲ ਪੈਸਾ ਆਉਂਦਾ ਹੈ, ਅਸੀਂ ਉਹ ਪੈਸਾ ਲੋਕਾਂ 'ਤੇ ਲਾਵਾਂਗੇ, ਕਿਉਂਕਿ ਉਹ ਪੈਸਾ ਲੋਕਾਂ 'ਤੇ। ਮੈਂ ਪੰਜਾਬ ਦਾ ਪਾਣੀ ਜਿਹੜਾ ਬਹੁਤ ਵੱਡਾ ਮੁੱਦਾ ਹੈ, ਪੰਜਾਬ ਦਾ ਧਰਤੀ ਦਾ ਪਾਣੀ, ਖੁੱਲ੍ਹਾ ਪਾਣੀ। ਨੀਤੀ ਆਯੋਗ ਦੀ ਬੈਠਕ 'ਚ ਮੈਂ ਗਿਆ ਸੀ, ਸ਼ੁਰੂ ਪਹਿਲਾਂ ਤਾਂ ਗਿਆ ਨਹੀਂ ਕੋਈ, ਮੈਂ ਬੈਠਕ ਦੇ ਵਿੱਚ ਜਾ ਕੇ ਕਿਹਾ, ਹੈਰਾਨ ਰਹਿ ਗਏ ਨੀਤੀ ਆਯੋਗ ਦੇ ਉੱਥੇ ਜਿਹੜੇ ਅਧਿਕਾਰੀ ਸੀ ਕਿ ਜਿੰਨੇ ਹਾਊਸ ਪਾਵਰ ਦੀ ਮੋਟਰ ਨਾਲ ਅਸੀਂ ਝੋਨੇ ਵਾਸਤੇ ਧਰਤੀ 'ਚੋਂ ਪਾਣੀ ਕੱਢਦੇ ਹਾਂ, ਉਹਨੇ ਹਾਊਸ ਪਾਵਰ ਦੀ ਮੋਟਰ ਨਾਲ ਖਾੜੀ ਮੁਲਕਾਂ 'ਚ ਤੇਲ ਕੱਢਦੇ ਨੇ ਉਹ। ਅਸੀਂ ਥਰਡ ਫੋਰਥ ਲੇਅਰ 'ਤੇ ਚਲੇ ਗਏ, ਨਾਮ ਹੀ ਰਹਿ ਗਿਆ ਸੂਬੇ ਦਾ ਪੰਜ ਆਬ। ਸੋ ਧਰਤੀ ਵਾਲਾ ਪਾਣੀ ਨਹੀਂ ਬਚਾਉਣਾ, ਫਸਲਾਂ ਦੀ ਜਿਹੜੀ ਬਦਲੀ ਕਰਨੀ ਹੈ, ਕਿਸਾਨ ਵੀ ਚਾਹੁੰਦਾ ਹੈ, ਸਾਰੇ ਚਾਹੁੰਦੇ ਆ, ਪਰ ਕੋਈ ਉਹਦਾ ਹੱਲ ਜਿਹੜਾ ਖਾਸ ਤੌਰ 'ਤੇ MSP ਦੇ ਰੂਪ 'ਚ ਮਿਲ ਜਾਵੇ। ਮੈਂ ਉੱਥੇ ਮੁੱਦਾ ਉਠਾਇਆ ਸੀ ਕਿ ਤੁਸੀਂ MSP ਲੀਗਲ ਕਰ ਦਿਓ ਬਾਕੀ ਫਸਲਾਂ 'ਤੇ, ਅਸੀਂ ਝੋਨਾ ਬੀਜਣ ਆ ਚੱਲੀਏ, ਝੋਨਾ ਸਾਡੀ ਖੁਰਾਕ ਨਹੀਂ, ਚਾਵਲ ਤਾਂ ਸਾਡੀ ਖੁਰਾਕ ਨਹੀਂ। ਅਸੀਂ ਅਸਲ ਦੇ ਵਿੱਚ 1 ਕਿਲੋ ਝੋਨਾ ਪੈਦਾ ਕਰਨ ਵਾਸਤੇ ਰਜਿੰਦਰ ਲਾਲ ਜੀ ਲਗਭਗ 4,000 ਲੀਟਰ ਪਾਣੀ ਵਰਤ ਰਹੇ ਹਾਂ, ਕਿੰਨੇ ਸਾਲਾਂ ਤੋਂ? 30-40 ਸਾਲਾਂ ਤੋਂ। ਅਸੀਂ ਇਹਦਾ ਮਤਲਬ ਮੁਲਕ ਨੂੰ ਚੌਲ ਨਹੀਂ
ਐਕਸਪੋਰਟ ਕਰ ਰਹੇ, ਪਾਣੀ ਐਕਸਪੋਰਟ ਕਰ ਰਹੇ। ਜੇ ਅਸੀਂ ਪਾਣੀ ਦੀਆਂ ਕੰਪਨੀਆਂ ਨਾਲ ਗੱਲ ਕੀਤੀ ਹੁੰਦੀ, ਲੱਖਾਂ ਕਰੋੜਾਂ ਰੁਪਏ ਸਾਡੇ ਕੋਲ ਹੁੰਦਾ। ਕਿਉਂਕਿ ਸਾਡਾ ਤਾਂ ਉਹ ਜਿਹੜਾ ਮੋਟਰ ਚਲਾਓ ਸਿੱਧੀ ਭਰ ਲਓ, ਜਿਹਨੂੰ ਆਪਾਂ ਓਕ ਨਾਲ ਪੀਂਦੇ ਸੀ ਅੰਮ੍ਰਿਤ ਸੀ, ਉਸੇ ਸਤਲੁਜ ਚੋਂ ਪਾਣੀ ਲੈ ਕੇ 13 ਅਪ੍ਰੈਲ 1699 ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਬਣਾਇਆ, ਤੇ ਅੱਜ ਉਹੀ ਸਤਲੁਜ ਲੁਧਿਆਣੇ ਤੱਕ ਆਉਂਦੇ ਆਉਂਦੇ ਕਾਲਾ ਹੋ ਜਾਂਦਾ, ਫਾਜ਼ਿਲਕਾ ਤੱਕ ਜਾਂਦੇ ਜਾਂਦੇ ਉਹ ਕੈਂਸਰ ਦੀ ਫੈਕਟਰੀ ਬਣ ਜਾਂਦਾ ਹੈ। ਕਿਹਦੀ ਗਲਤੀ ਹੈ? ਉਹ ਕੁਛ ਲੋਕ ਲਾਲਚੀ ਪੰਪ ਲਾ ਲਏ, ਪਰਮਿਸ਼ਨਾਂ ਲੈ ਲਈਆਂ, ਜਾਂ ਉਹਨਾਂ ਨੇ ਪਰਮਿਸ਼ਨਾਂ ਦੇ ਦਿੱਤੀਆਂ ਪੈਸੇ ਲੈ ਕੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ, ਪਾਣੀ ਵਾਲੇ ਮਾਮਲੇ 'ਚ ਅਸੀਂ ਲੀਕੇਜ ਵੀ ਬੰਦ ਕਰ ਦਿੱਤੀ ਹੈ। ਬਹੁਤ ਸਾਰੀ ਲੀਕੇਜ ਹੈ ਜਿਹੜੀ ਇੰਟਰਨੈਸ਼ਨਲ ਲੈਵਲ ਤੋਂ ਵੱਧ ਜਾ ਰਿਹਾ ਜਿਹੜਾ ਪਾਣੀ, ਉਹ ਵੀ ਕਰਾਂਗੇ। ਨਹਿਰੀ ਸਿਸਟਮ ਜਿਹੜਾ ਸਭ ਤੋਂ ਪੁਰਾਣਾ ਨਹਿਰੀ ਸਿਸਟਮ ਸਾਡੇ ਕੋਲ ਹੈ ਆਜ਼ਾਦੀ ਤੋਂ ਵੀ ਪਹਿਲਾਂ ਦਾ, ਉਹਨੂੰ ਅਪਡੇਟ ਕਰਾਂਗੇ। ਕੱਸੀਆਂ ਸੂਏ ਖਤਮ ਹੋ ਗਏ, ਉਹਨਾਂ ਨੂੰ ਜਿਉਂਦੇ